हेलो भाई। जी सर, क्या हो गया? यार टिकटॉक पे आपकी वीडियो देख के आया हूँ, आप कोई दाल हांडी दे रहे हैं। जी बिल्कुल है सर, स्पेशल हमारी दाल अंडी है। जल्दी ले आओ, मैं बहुत बड़ा दाल खोर हूँ और बहुत दूर से स्पेशल दाल खाने हैं। ओके सर, भिजवाते हैं आप बेटे से। ਫੁੱਲਾਂ ਦੇ ਵਿਗੜ ਗਏ ਕੁੜੇ ਤੁਸੀਂ ਦੋਵੇਂ ਜਦੋਂ ਮਿਲ ਗਏ ਕੁੜੇ ਮੈਂ ਨਾਲ ਗੱਲ ਹੋਈ ਆ ਉੱਤ ਦੋਵਾਂ ਦੇ ਹੀ ਦਿਲ ਗਏ ਕੁੜੇ ਤੇਰੇ ਇਸ਼ਕ ਦਾ ਸਾਨੂੰ ਚੰਦੇਰਾ ਸ਼ਾਜਾ ਸਵਾਰ ਹੋ ਗਿਆ ਤੇਰੀ ਬਿੱਲੀ ਬਿੱਲੀ ਅੱਖ ਦਾ ਕੁੜੇ ਜਦੋਂ ਦਾ ਦੀਦਾਰ ਹੋ ਗਿਆ ਰਾਤੀ ਦੀ ਪਰਾ ਹੱਥੇ ਉੱਤੇ ਟਾਈਮ ਦਾ ਦੂਰ ਜਾਂਦੀ ਦੇਖ ਮੇਰਾ ਦਿਲ ਸਹਿਬਦਾ ਪੀਂਦੀ ਮੈਨੂੰ ਮੇਰੇ ਕੋਲੋਂ ਹੱਥ ਜਾ ਛਡਾ ਕੇ ਹੁਣ ਜਾਂਦੇ ਹੋ ਗਏ 9:45 ਟੁੱਟੇ ਦਿਲ ਨੂੰ ਸਾਬੀ ਫਿਰਦੇ वो यार ये तो वाकई बहुत स्पेशल है।